जी, मैं इंद्रजीत कौर, मेरे वालों सारे नु प्यार भरी सत श्री अकाल। अज मैं थोड़े नाल ऑनलाइन गूगल फॉर्म या ऑनलाइन क्विज अपन ने किवें तैयार करना उस बारे में कुछ थोड़े नाल डिस्कस करांगी। जिवें कि लॉकडाउन दौरान स्कूल्स ओपन नहीं हो रहे, सारा कुछ मतलब कि घर तो या ऑनलाइन सिस्टम नाल स्टडी हो रही है, सिलेबस ऑलमोस्ट कंप्लीट ने, इसलिए अपन हुण बच्चों के टेस्ट लेने शुरू किए ने, क्विज बनाने शुरू किए ने। वो अपन ने ऑनलाइन क्विज गूगल फॉर्म थ्रू किवें बनाना है, ये बड़ा ही आसान तरीका है। अगर थोड़े कोल परसनल कंप्यूटर है, तुसी कंप्यूटर ते वर्क करते हो, तो सब तो पहला तुसी गूगल सर्च के जाके गूगल फॉर्म्स क्लिक करना है, गूगल फॉर्म सर्च करना है। उस तो बाद गूगल फॉर्म्स फ्री ऑनलाइन सर्विस, इनू क्लिक करोगे। इस तो बाद जाए गो टू गूगल फॉर्म, गूगल फॉर्म। हाँ जी, अपने पास टैंपलेट्स ओपन हो गए हैं, जिन्हें चो अपने कोई डिजाइनर लेना, अपनी अकॉर्डिंग अपना कलर या डिजाइन उधर चेंज कर सकते हैं। बट अपना ब्लैंक तो शुरू करेंगे, ब्लैंक फॉर्म लेके। हाँ जी, उस तो पहला सब तो पहला आ जाता है टाइटल, अपने टाइटल की देना अपने फॉर्म का, जिमें आप मोस्टली स्कूल नेम तो ही शुरू करते हैं। सब तो पहला स्कूल नेम गोबिंद गढ़ पब्लिक स्कूल। उस तो बाद अपना जी फॉर्म सब्जेक्ट अपना मेंशन कर, फॉर्म डिस्क्रिप्शन विच सब्जेक्ट सब्जेक्ट अपना मेंशन करें, जिमें अपने पंजाबी का बनाना है पंजाबी। हाँ जी, ये अपना ऑनलाइन हैडिंग जो स्कूल का जो फॉर्म ओपन होएगा हैडिंग शो होएगा। नैक्सट अपने जिमें अगर सीधे क्वेश्चन तो आप स्टार्ट नहीं कर सकते कि अपने फॉर्म के एंटर विच, सब तो पहला आप बच्चे का नेम सैक्शन क्लास वगैरह मैनशन करवावे कि नेम रोल नंबर वाइज अपन हर एक बच्चे की डिटेल अपन शो हो। उस लिए अपने क्वेश्चनस मल्टीपल चॉइस क्लिक नहीं करना, वो जगह तुम इतने मल्टीपल चॉइस थान से जाके ये जो एरो बनया ये क्लिक करके उपर अपन ये ड्रॉपडाउन ओपन हो गया एक लिस्ट, ये शॉर्ट आंसर, क्योंकि अपने सिर्फ बच्चे का नाम वगैरह ही शो करना है। इतने इतने आप लिखेंगे शॉर्ट आंसर, ये आप लिखेंगे एंटर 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 योर नेम एंटर योर नेम, इतने बच्चा अपना नेम शो एंटर करेगा। नैक्सट उस तो बाद अपना शो करना चाहते हैं जी रोल नंबर या क्लास। अगर आप सेम फॉर्मेट लेना चाहते शॉर्ट आंसर तो तुम कॉपी पर भी क्लिक कर सकते हो डुप्लीकेट, सेम देखो अपने एंटर योर नेम आ गया, सो उत्थे आप एंटर योर नेम नू चेंज करके लिखेंगे क्लास क्लास एंड क्लास एंड सेक्शन क्लास एंड सेक्शन। सब तो पहला आप बच्चे का नाम एंटर करवावे, उस तो बाद क्लास एंड सेक्शन। नैक्सट अपने सेम ही अपने रोल नंबर लिए बच्चे ने कॉलम देना है, तो उसलिए सेम आप डुप्लीकेट पर क्लिक कर देना है। हाँ जी, नैक्सट देखो सेम उधर डुप्लीकेट नीचे आ गया, उत्थे आप लिखेंगे रोल नंबर कीबोर्ड की थोड़ी प्रॉब्लम आ रही है रोल नंबर। हाँ जी, हम अपनी तीन लिस्ट अपनी तैयार, तीन बॉक्स तैयार हो गए एंट्री लिए, एंटर योर नेम क्लास एंड सेक्शन एंड रोल नंबर। अगर तुम एडमिशन नंबर डेट या कुछ भी मैनशन करवाना चाहते हो एज यू विश, नंबरस विच तुसी नंबर डिटेक्स देना, जिमें रोल नंबर सब बच्चा ऑलमोस्ट नंबरस विच फिल करेगा 11, 12, 14, पर नंबरस मैनशन करांगे इहदे विच। अगर तुसी नहीं करना चाहते तुसी रिमूव दे ऑप्शन भी क्लिक कर सकते हो। उस तो बाद अगर अपने देखने कि अपना फॉर्म किवें दा तैयार हो रहा, तुसी ये देखो प्रव्यू दे ऑप्शन उपर आंदे हैं राइट साइड ते सेंटर विच ते आई वाला पिक्चर बनी है, ये क्लिक करो। ये अपन शो हो रहा कि थोड़ा ऑनलाइन फॉर्म बच्चों को जो जाएगा तो एवें का शो होएगा गोविंदगढ़ पब्लिक स्कूल सब्जेक्ट पंजाबी एंटर योर नेम, बच्चे इतने अपना नाम एंटर करेंगे क्लास एंड सैक्शन, इतने क्लास एंड सैक्शन। नैक्सट रोल नंबर, इतने बच्चे अपना कोई भी 17, 14 जो भी बच्चे का रोल नंबर है अपना रोल नंबर मैनशन करेंगे। इस तो बाद बैक, हाँ जी, उस तो बाद देखो अपना ये आ गया। उस तो नैक्सट अपने जिम्मे शुरू करना है क्विज बनाना, अपने नैक्सट तुसी ये जो प्लस तनिश एड क्वेश्चन जाना है प्लस ते क्लिक करना है।
ਜੀ ਉਸ ਤੋਂ ਬਾਅਦ ਆਪਣੇ ਐਸ ਕੁਇਜ਼ ਬਣਾਉਣਾ ਹੈ। ਇੱਕ ਇਹਦੇ 'ਚ ਹੋਰ ਆਪਸ਼ਨ ਆਉਂਦੀ ਕਿ ਤੁਹਾਡਾ ਫਸਟ ਪੇਜ ਏ ਵਾਲਾ ਰੋਲ ਨੰਬਰ, ਨੇਮ ਅਤੇ ਕਲਾਸ ਸ਼ੋ ਹੋਵੇ। ਨੈਕਸਟ ਪੇਜ 'ਤੇ ਆਪਣਾ ਨੈਕਸਟ ਸੈਕਸ਼ਨ ਵਿੱਚ ਆਪਣਾ ਬੱਚੇ ਦਾ ਇਹ ਸ਼ੁਰੂ ਹੋਵੇ, ਮਤਲਬ ਕਿ ਜੋ ਵੀ ਆਪਣੇ ਕੁਐਸਚਨਸ ਜਾਂ ਮਲਟੀਪਲ ਚੋਇਸ ਪਾਉਣੇ ਆ, ਜੋ ਵੀ ਚੂਜ਼ ਦਾ ਕਰੈਕਟ ਆਂਸਰ ਪਾਉਣੇ ਜਾਂ ਪੈਰਾਗ੍ਰਾਫਸ ਰਾਈਟਿੰਗ ਲਈ ਪਾਉਣੇ ਆ, ਤਾਂ ਉਹਦੇ ਲਈ ਆਪਾਂ ਜਾ ਸਕਦੇ ਹਾਂ ਜੀ ਐਟ ਸੈਕਸ਼ਨ। ਮਤਲਬ ਕਿ ਇੱਕ ਸੈਕਸ਼ਨ 'ਤੇ ਤੁਹਾਡਾ ਨੇਮ, ਰੋਲ ਨੰਬਰ, ਕਲਾਸ ਸ਼ੋ ਹੋਏਗਾ। ਉਸ ਤੋਂ ਬਾਅਦ ਨੈਕਸਟ ਦੀ ਆਪਸ਼ਨ ਆ ਕੇ ਨੈਕਸਟ ਸੈਕਸ਼ਨ ਤੋਂ ਤੁਹਾਡਾ ਸ਼ੋ ਹੋਏਗਾ ਜੀ, ਜੋ ਵੀ ਤੁਸੀਂ ਕੁਐਸਚਨ ਉਹਦਾ ਹੈਡਿੰਗ ਦੇਣਾ ਚਾਹੁੰਦੇ ਹੋ। ਜਿਵੇਂ ਆਪਾਂ ਨੇ ਇੱਥੇ ਕੁਛ ਵੀ ਆਪਾਂ ਕਲਾਸ ਦਾ ਜਿਵੇਂ ਮੈਂਸ਼ਨ ਕਰ ਦਿਓ, ਜਿਵੇਂ ਚੂਜ਼ ਕਰੈਕਟ, ਆਪਾਂ ਕੋਈ ਵੀ ਇੱਥੇ ਲਿਖ ਦਿਓ, ਜਿਵੇਂ ਕੋਈ ਇੰਗਲਿਸ਼, ਹਿੰਦੀ, ਪੰਜਾਬੀ, ਕੋਈ ਵੀ ਆਪਸ਼ਨ ਤੁਸੀਂ ਮੈਥ ਦਾ ਕਰਵਾਉਣਾ ਚਾਹੁੰਦੇ ਹੋ ਨਾ, ਟਿਕ ਦਾ ਆਪਸ਼ਨ ਜੋ ਵੀ ਹੈਡਿੰਗ, ਜਿਵੇਂ ਤੁਸੀਂ ਪੰਜਾਬੀ 'ਚ ਕੁਛ ਕਰਵਾਉਣਾ ਚਾਹੁੰਦੇ ਹੋ, ਬਹੁ ਵਚਨਾਂ 'ਚ ਇੱਕ ਸ਼ਬਦ ਚੁਣੋ, ਜੋ ਵੀ ਹੈਡਿੰਗ ਜੋ ਤੁਹਾਡਾ ਕੁਐਸਚਨ ਤੁਸੀਂ ਪਾਇਆ ਹੈ ਉਹ 'ਤੇ ਕਲਿੱਕ ਕਰਨਾ ਚਾਹੁੰਦੇ, ਆਪਾਂ ਨੇ ਕੁਛ ਵੀ ਇੱਥੇ ਲਿਖ ਦਿੰਦੇ ਹਾਂ ਚੂਜ਼। ਇਹ ਆਪਾਂ ਨੇ ਹੈਡਿੰਗ ਦੇ ਤਾ, ਉਸ ਤੋਂ ਬਾਅਦ ਨੈਕਸਟ ਪਲੱਸ 'ਤੇ ਕਰਾਂਗੇ ਕਲਿੱਕ, ਅੱਗੇ ਆ ਜਾਏਗਾ ਆਪਸ਼ਨਸ। ਜਿਵੇਂ ਆਪਸ਼ਨ ਵਿੱਚ ਆਪਾਂ ਕੋਈ ਵੀ ਕੁਐਸਚਨ, ਫਸਟ ਕੁਐਸਚਨ ਜਿਵੇਂ ਆਪਾਂ ਨੇ ਪਾਉਣਾ ਹੈ ਇੰਗਲਿਸ਼ ਵਿੱਚ ਲੈ ਲਓ, ਕੋਈ ਵੀ ਸਬਜੈਕਟ, ਜਿਵੇਂ ਅਗਰ ਮੈਂ ਪੰਜਾਬੀ ਦਾ ਲਿਖਾਂ ਸ਼ੇਰ ਕਿੱਥੇ ਸੌਂ ਰਿਹਾ ਸੀ, ਤੁਸੀਂ ਇੱਥੇ ਆਪਣਾ ਉੱਥੇ ਲਿਖ ਦਿਓਗੇ ਸ਼ੇਰ ਕਿੱਥੇ ਸੌਂ ਰਿਹਾ ਸੀ। ਨੀਚੇ ਆਪਸ਼ਨ 'ਤੇ ਜਾ ਕੇ ਕਲਿੱਕ ਕਰੋ, ਨੰਬਰ 1 ਰੁੱਖ ਹੇਠ, ਨੰਬਰ 2 ਜੰਗਲ ਵਿੱਚ, ਜਿੰਨੇ ਵੀ ਆਪਸ਼ਨ ਤੁਸੀਂ ਦੇਣੇ ਚਾਹੁੰਦੇ ਹੋ ਦੇ ਸਕਦੇ ਹੋ। ਇਹ ਆਪਣਾ ਇੱਕ ਕੁਐਸਚਨ ਰੈਡੀ ਹੋ ਗਿਆ। ਅਗਰ ਆਪਾਂ ਸੇਮ ਨੈਕਸਟ ਕੁਐਸਚਨ ਵੀ ਮਲਟੀਪਲ ਚੋਇਸ ਦਾ ਪਾਉਣਾ ਚਾਹੁੰਦੇ ਹਾਂ ਤਾਂ ਆਪਾਂ ਸੇਮ ਕਾਪੀ ਡੁਪਲੀਕੇਟ 'ਤੇ ਕਲਿੱਕ ਕਰਾਂਗੇ, ਕੁਐਸਚਨ ਨੰਬਰ 2 ਆਈਟਮ ਸੀ ਸਾਇੰਸ ਦਾ, ਜਿਵੇਂ ਕੁਐਸਚਨ ਆ ਗਿਆ ਉਹਨੇ ਕੁਐਸਚਨਸ ਪਾਤਾ। ਉਸ ਤੋਂ ਬਾਅਦ ਨੀਚੇ ਆਪਾਂ ਨੇ ਉਹਦੇ ਆਪਸ਼ਨਸ, ਕੋਈ ਵੀ ਜੋ ਫਸਟ ਆਂਸਰ ਹੈ, ਕਰੈਕਟ ਆਂਸਰ, ਸੈਕਿੰਡ ਆਂਸਰ, 3-4 ਆਪਾਂ ਨੂੰ ਮਤਲਬ ਕਿ ਆਪਸ਼ਨਸ ਉਹਨਾਂ ਨੂੰ ਦੇਤੀਆਂ ਬੱਚਿਆਂ ਨੂੰ, ਉਹਨਾਂ 'ਚੋਂ ਰਾਈਟ ਜੋ ਆਪਸ਼ਨ ਹੈ ਉਹਨੂੰ ਸਿਲੈਕਟ ਕਰਨਾ ਹੈ। ਤੁਸੀਂ ਇਸ ਤਰ੍ਹਾਂ ਤੁਸੀਂ ਜਿੰਨੇ ਵੀ ਕੁਐਸਚਨ ਤੁਸੀਂ ਪਾਉਣੇ ਚਾਹੁੰਦੇ ਹੋ ਪਾ ਸਕਦੇ ਹੋ। ਅਗਰ ਤੁਸੀਂ ਸੇਮ ਮਲਟੀਪਲ ਚੋਇਸ ਦੇ ਸਾਰੇ ਪਾਉਣੇ ਤਾਂ ਤੁਸੀਂ ਡੁਪਲੀਕੇਟ 'ਤੇ ਕਲਿੱਕ ਕਰ ਕਰਕੇ ਅੱਗੇ ਨੇ 1, 2, 3 ਅੱਗੇ ਅੱਗੇ ਸੇਮ ਕੁਐਸਚਨ ਐਡ ਕਰ ਜਾਓ। ਅਗਰ ਤੁਸੀਂ ਦੇਖੋ ਸੇਮ ਆ ਗਿਆ, ਅਗਰ ਤੁਸੀਂ ਨੈਕਸਟ ਕੁਐਸਚਨ ਕੁਛ ਰਿਟਨ ਵਰਕ ਪਾਉਣਾ ਚਾਹੁੰਦੇ, ਜਿਵੇਂ ਪੈਰਾਗ੍ਰਾਫਸ ਬੱਚੇ ਟਾਈਪ ਕਰਨ, ਉਹ ਪਾ ਸਕਦੇ ਹੋ। ਡਰੋਪ ਡਾਊਨ ਪਾ ਸਕਦੇ ਹੋ ਕਿ ਨੀਚੇ ਨੂੰ ਡਰੋਪ ਡਾਊਨ ਲਿਸਟ ਖੁੱਲੇਗੀ, ਤੁਸੀਂ ਕੁਐਸਚਨ ਦਿੱਤਾ ਉਸ ਤੋਂ ਬਾਅਦ ਆਂਸਰ ਦੀ ਲਿਸਟ ਖੁੱਲੇਗੀ, ਉਹਦੇ ਵਿੱਚੋਂ ਬੱਚਾ ਇੱਕ ਡਰੋਪ ਡਾਊਨ 'ਚੋਂ ਸਿਲੈਕਟ ਕਰਕੇ ਆਂਸਰ ਕਲਿੱਕ। ਚੈੱਕ ਪੁਆਇੰਟਸ ਪਾਉਣਾ ਚਾਹੁੰਦੇ ਕਿ 2 ਤੋਂ ਵੱਧ ਆਪਸ਼ਨਸ ਵਾਲਿਆ ਤੁਸੀਂ ਕੋਈ ਕੁਐਸਚਨ ਬੱਚਿਆਂ ਨੂੰ ਪਾਉਣੇ ਚਾਹੁੰਦੇ ਹੋ ਤਾਂ ਉਹ ਵੀ ਕਲਿੱਕ ਹੋ ਜਾਏਗਾ, ਉਹਦੇ 'ਚੋਂ ਬੱਚੇ 2 ਜਾਂ 2 ਤੋਂ ਵੱਧ ਆਪਸ਼ਨ ਕਲਿੱਕ ਸਿਲੈਕਟ ਕਰ ਸਕਦੇ ਹਨ। ਇਹ ਤਾਂ ਆਪਣਾ ਹੋ ਗਿਆ ਪੇਪਰ ਕੁਐਸਚਨ ਪੇਪਰ ਤਿਆਰ ਕਰਨ ਦਾ ਤਰੀਕਾ। ਜਿਵੇਂ ਆਪਾਂ ਨੇ ਪਹਿਲਾਂ ਐਂਟਰ ਯੋਰ ਨੇਮ, ਕਲਾਸ ਐਂਡ ਸੈਕਸ਼ਨ, ਰੋਲ ਨੰਬਰ ਦਾ ਸ਼ੋਰਟ ਆਂਸਰ ਵਿੱਚ ਆਪਾਂ ਨੇ ਸਿਲੈਕਟ ਕੀਤਾ ਸੀ, ਉਸ ਤੋਂ ਬਾਅਦ ਕੁਐਸਚਨ ਆਪਸ਼ਨਸ। ਇਹ ਜਿਵੇਂ ਆਪਾਂ ਨੇ ਨਹੀਂ ਕਰਨਾ ਇਹ, ਹਾਂਜੀ, ਨੈਕਸਟ ਪੇਜ 'ਤੇ ਹੋਏਗਾ ਚੂਜ਼। ਆਪਾਂ ਨੇ ਕੋਈ ਵੀ ਹੈਡਿੰਗ ਦੇ ਦਿੱਤਾ ਜੋ ਤੁਸੀਂ ਦੇਣਾ, ਉਸ ਤੋਂ ਬਾਅਦ ਕੁਐਸਚਨ ਨੰਬਰ 1, ਕੁਐਸਚਨ ਨੰਬਰ 2, ਕੁਐਸਚਨ ਨੰਬਰ 3, ਕੁਐਸਚਨ, ਐਵੇਂ ਤੁਸੀਂ ਜਿੰਨੇ ਵੀ ਚਾਹੋ ਕੁਐਸਚਨ ਬਣਾ ਸਕਦੇ ਹੋ। ਹੁਣ ਆਪਾਂ ਨੇ ਇਹਨੂੰ ਕੁਇਜ਼ ਕਿਵੇਂ ਬਣਾਉਣਾ ਹੈ, ਆਪਾਂ ਨੇ ਸੈਟਿੰਗ 'ਤੇ ਜਾਣਾ ਹੈ। ਹਾਂਜੀ, ਸੈਟਿੰਗ, ਇਹ ਆ ਗਿਆ ਜਨਰਲ ਇਨਫੋਰਮੇਸ਼ਨ, ਜਿਵੇਂ ਕਿ ਬੱਚੇ ਨੂੰ ਤੁਸੀਂ ਚਾਹੁੰਦੇ ਹੋ ਕਿ ਬੱਚਾ ਆਪਣਾ ਈਮੇਲ ਐਡਰੈਸ ਇੱਥੇ ਫਿਲ ਕਰੇ ਜਦੋਂ ਵੀ ਉਹ ਅਟੈਂਪਟ ਕਰੇ ਪੇਪਰ। ਇਹ ਆਪਸ਼ਨ ਤੁਸੀਂ ਦੇਣੀ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਸਿਲੈਕਟ ਕਰ ਸਕਦੇ ਹੋ, ਅਗਰ ਨਹੀਂ ਦੇਣਾ ਚਾਹੁੰਦੇ ਤਾਂ ਤੁਸੀਂ ਆਫ, ਆਲਮੋਸਟ ਇਹ ਆਫ ਹੀ ਹੁੰਦਾ ਕਿ ਹਰੇਕ ਪੇਰੈਂਟਸ ਜਾਂ ਹਰੇਕ ਬੱਚੇ ਨੇ ਆਪਣੀ ਈਮੇਲ ਆਈਡੀ ਨਹੀਂ ਹੁੰਦੀ। ਰਿਸਪੋਂਸ ਵਿੱਚ ਆਪਾਂ ਦੇਖ ਸਕੀਏ, ਬੱਚਾ ਸਿਰਫ ਪੇਪਰ ਇੱਕੋ ਵਾਰ ਅਟੈਂਪਟ ਕਰੇ ਤਾਂ ਆਪਾਂ ਇਸ ਨੂੰ ਕਲਿੱਕ ਕਰ ਦੇਵਾਂਗੇ ਕਿ 1 ਟਾਈਮ ਲਿਮਿਟ ਟੂ 1 ਰਿਸਪੋਂਸ, ਕਿ ਬੱਚਾ ਅਗਰ ਇੱਕ ਵਾਰੀ ਉਸਨੇ ਪੇਪਰ ਅਟੈਂਪਟ ਕਰ ਲਿਆ ਇੱਕ ਨੰਬਰ ਤੋਂ, ਉਹ ਲਿੰਕ ਦੁਬਾਰਾ ਉਸ ਗੂਗਲ ਲਿੰਕ ਅਤੇ ਗੂਗਲ ਨੰਬਰ ਤੋਂ ਓਪਨ ਨਹੀਂ ਹੋਏਗਾ। ਬੱਚਾ ਇੱਕ ਵਾਰੀ ਉਹਨਾਂ ਨੇ ਸਬਮਿਟ ਕਰਵਾ ਤਾ ਪੇਪਰ ਆਪਣਾ ਟੈਸਟ, ਤਾਂ ਦੁਬਾਰਾ ਉਹ ਇਹਨੂੰ ਰੀਚੇਂਜ ਜਾਂ ਕੁਛ ਵੀ ਐਡਿਟ ਨਹੀਂ ਕਰ ਪਾਏਗਾ। ਅਗਰ ਤੁਸੀਂ ਇਹਨੂੰ ਆਫ ਕਰੋਗੇ ਤਾਂ ਬੱਚਾ ਜਿੰਨੀ ਮਰਜ਼ੀ ਵਾਰ ਚਾਹੇ ਉਹ ਦੁਬਾਰਾ ਲਿੰਕ ਨੂੰ ਓਪਨ ਕਰਕੇ ਆਪਣਾ ਪੇਪਰ ਕਰਕੇ, ਕਿ ਉਹ ਇੱਕ ਜਾਂ ਉਸ ਤੋਂ ਵੱਧ ਵਾਰ ਵੀ ਆਪਣਾ ਪੇਪਰ ਸਬਮਿਟ ਕਰਵਾ ਸਕਦਾ ਹੈ। ਬਟ ਆਪਾਂ ਆਲਮੋਸਟ ਇੱਕ ਵਾਰੀ ਚਾਹਾਂਗੇ ਕਿ ਬੱਚਾ ਇੱਕ ਵਾਰੀ ਜਦੋਂ ਪੇਪਰ ਬੱਚੇ ਨੇ ਸਿਲੈਕਟ ਸਬਮਿਟ ਕਰਵਾ ਦਿੱਤਾ ਤਾਂ ਦੁਬਾਰਾ ਉਹਨੂੰ ਇਹ ਲਿੰਕ ਓਪਨ ਨਾ ਹੋਵੇ, ਤਾਂ ਆਪਾਂ ਨੇ ਇਹਨੂੰ ਸਿਲੈਕਟ ਕਰ ਲੈਣਾ ਹੈ। ਅੱਗੇ ਹੈਗਾ ਜੀ ਇਹ ਰਿਸਪੋਂਸ ਵਿੱਚ ਆਉਂਦਾ ਕਿ ਬੱਚੇ ਨੇ ਸਬਮਿਟ ਕਰਨ ਤੋਂ ਬਾਅਦ ਕੁਛ ਭੁੱਲ ਗਿਆ, ਉਹਨੇ ਕੋਈ ਐਡੀਟਿੰਗ ਕਰਨੀ ਸੀ, ਤੁਸੀਂ ਉਹ ਚਾਹੁੰਦੇ ਹੋ ਕਿ ਬੱਚਾ ਦੁਬਾਰਾ ਇਹ ਐਡਿਟ ਕਰ ਸਕੇ, ਤਾਂ ਤੁਸੀਂ ਇਹਨੂੰ ਸਿਲੈਕਟ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਚਾਹੁੰਦੇ ਕਿ ਇੱਕ ਵਾਰੀ ਬੱਚੇ ਨੇ ਸਬਮਿਟ ਕਰਵਾ ਦਿੱਤਾ ਤਾਂ ਦੁਬਾਰਾ ਉਹਦਾ ਉਹ ਟੈਸਟ ਐਡਿਟ ਨਹੀਂ ਹੋਏਗਾ, ਦੁਬਾਰਾ ਨਹੀਂ ਖੁੱਲ੍ਹੇਗਾ। ਸੀ ਦਾ ਸਮਰੀ ਚੈਟ ਵਿਦ ਅ ਟੈਕਸ ਰਿਸਪੋਂਸ, ਇਹ ਤੁਸੀਂ ਚਾਹੁੰਦੇ ਕਿ ਸਮਰੀ ਚੈਟ ਬੱਚੇ ਨੂੰ ਕਲੀਅਰ ਹੋਵੇ,
विद टैक्स रिस्पॉन्स या नहीं। अगर हाँ यस तो तुसी टैक्स नू लिख के भेज सकते हो। नैक्सट आ जाता प्रेजेंटेशन, वो चाहे शो प्रोग्रेस वार, ये तुसी क्लिक कर सकते हो कि प्रोग्रेस वार उदा शो हो या नहीं। शफल क्वेश्चन ऑर्डर, अगे पिछे क्वेश्चन हो कर सकता बच्चा नहीं। अदरवाइज ये आता कन्फर्मेशन मैसेज, ये मतलब कि जो बच्चे ने टेस्ट क्लीयर कर लिया उन्हें सबमिट का बटन दबा दिया तो उन्होंने ये वाला मैसेज शो होएगा जिमें मैं लिख देने टेस्ट इज डन, कि बच्चे नू जदों उन्हें सबमिट का ऑप्शन क्लिक करती सबमिट करवाता पेपर तो उन्होंने ये वाला मैसेज उन्होंने शो होएगा टेस्ट इज डन। अगर अपने ये सैटिंग करने तो बाद अपने सेव कर देना। एक ये सैटिंग च हो जाता क्विज, हाँ जी क्विज से क्लिक करा अपने क्विज बनाना, एक एक तरह का टेस्ट बनाना तो मेक दिस अ क्विज, इन अपने सिलेक्ट कर लेना कि इसमें असं क्विज बनाना चाहते हैं। उस तो बाद नीचे आ जाते क्विज ऑप्शन रिलाइज ग्रेड्स तो इमीडिएटली आफ्टर ई सबमिशन, मतलब कि अगर तुम चाहते हो कि बच्चा जो भी अपना सबमिट करावे उन्होंने रिजल्ट इमीडिएटली नाल दी नाल चले जाए, उन्होंने शो हो जाए कि क्वेश्चन सही ने कि गलत ने। सिलेक्ट अगर तुम चाहते हो कि बाद चो सारे बच्चों का टेस्ट होने बाद पूरी लिस्ट कंप्लीट होने तो बाद अलग के तौर पर उन्होंने रिजल्ट भेजना चाहते हो या शो करना चाहते तो लेटर आफ्टर मैनुअल रिव्यू, कि थोड़े रिव्यू होने तो बाद अपना देखने तो बाद बच्चों टेस्ट शो हो मोस्टली आप यही ऑप्शन यूज करेंगे कि बच्चे सारे जो शाम तक कंप्लीट कर लेंगे टेस्ट लेटर तुम उन्होंने सारी इकट्ठा थोड़ा एक एक्सल की शीट में थोड़ा सारा सेव हों जाएगा तो उतों तुम ये देख सकते हो इमीडिएटली। कह दें कि जो बच्चा सिलेक्ट पेपर सबमिट करवाएगा अपना क्लिप कंप्लीट करने तो बाद इमीडिएटली रिजल्ट मिल जाएगा कि वो किहड़े क्वेश्चन आंसर आंसर सही ने ते किहड़े गलत ने, बट मोस्टली अपन लेटर वाला ही चूज करांगे। अगर रिस्पोंस टू कैन सी मिस्ड क्वेश्चन, के बच्चे ने क्वेश्चन मिस किया उन्होंने रिस्पोंस जाएगा कि हाँ जी सबमिट नहीं होएगा कि बच्चे का क्वेश्चन मिस आ। करैक्ट आंसर, करैक्ट आंसर ऑलमोस्ट आप क्लोज ही रखा कि बच्चे असं करैक्ट एक्शन दी नहीं देना चाहते ऑप्शन कि फिर तो उन्होंने ईजली आंसर शो हो जाएंगे। ठीक है पॉइंट वैल्यू, के बच्चे इस आंसर के किन्ने पॉइंट मिलेंगे ये आप उन्होंने शो करना चाहते हैं पॉइंट वैल्यू सिलेक्ट करेंगे। मिस क्वेश्चन की ऑप्शन, हाँ जी कि जेडे बच्चे ने मिस किए हैं तो उन्होंने ऑप्शन जाएगी कि जो तक वो सारे क्वेश्चन कंप्लीट नहीं करता उनका पेपर सबमिट नहीं होगा। ये सारी सैटिंग्स करने तो बाद आप नीचे राइट साइड पर सेव का बटन है वो क्लिक करेंगे। हाँ जी हम देखो अपना क्विज तैयार हो गया है। एक अपने पहला एंटर नेम रोल नंबर, उस तो बाद अपने क्वेश्चन बनाए थे जिमें पहला क्वेश्चन सीगा ये तुम पॉइंट्स की देने चाहते तो वह तुम करोगे आंसर की, आंसर की ऐड करना है। हाँ जी आंसर की तो एक पॉइंट वन, एक क्वेश्चन अपने किन्ने पॉइंट्स देने किन्ने पॉइंट का किन्ने नंबर का क्वेश्चन बनाना है वन टू जिन्हें भी जिम्मे वन नंबर का बनाना अपने वन तो वन क्लिक कर देना। इन्हों चो सही आंसर केड़ा है लाइक दे कि ए वाला सही आंसर है उन्होंने सिलेक्ट कर देना। उस तो बाद डन अगला क्वेश्चन ओपन करेंगे, अगले क्वेश्चन पर जाके क्लिक करना है। हाँ जी आंसर की पॉइंट किन्ने देना चाहते हैं अस इस क्वेश्चन क्वेश्चन नंबर दो नू? एक नंबर देना चाहते हैं। हाँ जी उस तो बाद सही आंसर केड़ा दोनों च जिमें कि नंबर टू वाला सही है अपने सिलेक्ट करके डन, जो सही सही वाले हैं उन्होंने सिलेक्ट करते जाना दे। जैसे क्वेश्चन नंबर तीन ते आप आ गए, हाँ जी ये भी सेम आंसर की पॉइंट किन्ने देने अपने इस क्वेश्चन वन, अगे जी आता सही आंसर केड़ा जिमें कि फस्ट वाला सही आंसर उन्होंने सिलेक्ट कर देना। उस तो बाद डन। ठीक है जी एवें तुसी किन्ने भी चाहो क्वेश्चन बना सकते हो, तो मल्टीपल चॉइस वाले चूज ऑप्शन अप डाउन वाले ये तुसी अगर तो तुसी सेम बनाना चाहते हो तो डुप्लीकेट पर क्लिक करो, अदरवाइज तुसी ऐड क्वेश्चन पर भी क्लिक कर सकते हो। अगर तुसी थोड़ा चेंज करना चाहते हो जिमें शॉर्ट आंसर बनाना चाहते हो वन वर्ड पैराग्राफ बनाना चाहते हो बच्चे के थोड़ा लिखन मल्टीपल चॉइस जिमें अपने सारे मल्टीपल चॉइस वाले बनाए थे चैक बॉक्स वाले बनाने चाहते कि बच्चा एक तो वध सिलेक्ट कर सके आंसर एक तो वध हैं साढ़े दो या तीन सिलेक्ट कर सकता है। ड्रॉप डाउन फाइल अपलोड से सारे ऑप्शन से डेट एंड टाइम तुसी मैंशन करना चाहते हो वह भी तुसी इत्थे सिलेक्ट कर सकते हो। हाँ जी इस तो बाद आ जाता है अपना इनू अपने अपना सेव किए रिस्पोंस अपने किमें देखना। हाँ जी ये देखो सब तो यह रिस्पोंस कि बच्चे ने पेपर अटैम्प्ट किया है वह सारा रिकॉर्ड इतने रिस्पोंस से जाके सेव हो रहा है। रिस्पोंस से क्लिक करना अपने जीरो रिस्पोंस क्योंकि जो भी अभी हूँ अपने पेपर बनाया अज तक तो किसी बच्चे ने अटैम्प्ट नहीं किया तो इतने आ रहा है जीरो जीरो रिस्पोंस। तो अगर अपन
ਲਿਮਰ ਕੇ ਸਾਰੇ ਬੱਚਿਆਂ ਦਾ ਦੇਖਣਾ ਕਿ ਸਾਰੇ ਟੋਟਲੀ ਪੂਰੀ ਲਿਸਟ ਦੇਖਣੀ ਕਿ ਹੁਣ ਤੱਕ ਕਿੰਨੇ ਬੱਚਿਆਂ ਨੇ ਅਟੈਂਪਟ ਕੀਤਾ। ਤੇ ਇੱਕ ਇਹ ਸਪਰੈਡ ਸ਼ੀਟ ਤੁਹਾਨੂੰ ਇੱਥੇ ਸ਼ੋ ਹੋ ਰਹੀ ਹੈ ਗ੍ਰੀਨ ਕਲਰ ਦਾ ਆਈਕਨ, ਇਹ ਤੇ ਕਲਿੱਕ ਕਰਨਾ ਆਪਾਂ ਨੇ ਕ੍ਰੀਏਟ। ਉਸ ਤੋਂ ਬਾਅਦ ਜਾਣਾ ਹੈ ਕ੍ਰੀਏਟ ਸਪਰੈਡ ਸ਼ੀਟ, ਕਿਉਂਕਿ ਜੋ ਵੀ ਆਪਣਾ ਰਿਜ਼ਲਟ ਆਇਆ ਹੈ ਉਹਦੀ ਇੱਕ ਸਪਰੈਡ ਸ਼ੀਟ ਕ੍ਰੀਏਟ ਹੋ ਜਾਏਗੀ ਇਨ ਸਾਰੇ ਬੱਚਿਆਂ ਦੀ, ਕਿਉਂਕਿ ਹੁਣ ਹਜੇ ਤੱਕ ਤਾਂ ਕਿਸੇ ਬੱਚੇ ਨੇ ਅਟੈਂਪਟ ਨਹੀਂ ਕੀਤਾ। ਇਸ ਕਰਕੇ ਇੱਥੇ ਆ ਜਾਏਗਾ ਟਾਈਮ ਐਂਡ ਪੇਸ ਕਿ ਬੱਚੇ ਨੇ ਕਿੰਨੇ ਵਜੇ ਅਟੈਂਪਟ ਕੀਤਾ। ਈਮੇਲ ਐਡਰੈਸ ਵਾਲੀ ਆਪਸ਼ਨ ਅਗਰ ਆਪਾਂ ਨੇ ਦਿੱਤੀ ਤਾਂ ਇੱਥੇ ਈਮੇਲ ਐਡਰੈਸ ਆਏਗਾ। ਸਕੋਰ, ਇੱਥੇ ਸਕੋਰ ਬੱਚੇ ਨੇ ਕਿੰਨੇ ਆਂਸਰ ਸਹੀ ਦਿੱਤੇ ਨੇ ਕਿੰਨੇ ਗਲਤ। ਨੇਮਸ, ਇੱਥੇ ਜੋ ਜੋ ਬੱਚੇ ਨੇ ਆਪਣਾ ਨਾਮ ਫਿਲ ਕੀਤਾ ਹੋਏਗਾ। ਕਲਾਸ ਐਂਡ ਸੈਕਸ਼ਨ, ਜੋ ਜੋ ਬੱਚੇ ਨੇ ਆਪਣਾ ਕਲਾਸ ਐਂਡ ਸੈਕਸ਼ਨ, ਰੋਲ ਨੰਬਰ ਸਾਰੇ ਬੱਚਿਆਂ ਦੇ ਇਸ ਕੋਲਮ 'ਚ ਆ ਜਾਣਗੇ। ਅੱਗੇ ਕੁਸਚਨ ਨੰਬਰ 1 ਉੱਪਰ ਲਿਖਿਆ, ਇਹਦੇ ਆਂਸਰਸ ਇੱਥੇ ਸ਼ੋ ਹੋਣਗੇ। ਰੋਲ ਨੰਬਰ 1 ਨੇ ਕਿਹੜਾ ਆਂਸਰ ਲਿਖਿਆ, 2 ਨੇ ਕਿਹੜਾ, ਐਵੇਂ ਸਾਰੇ ਦੇਖੋ। 1 ਕੁਸਚਨ ਨੰਬਰ 2 ਕੁਸਚਨ ਨੰਬਰ 3, ਹਜੇ ਤੱਕ ਕਿਸੇ ਬੱਚੇ ਨੇ ਅਟੈਂਪਟ ਨਹੀਂ ਕੀਤਾ, ਇਸ ਕਰਕੇ ਆਪਾਂ ਨੂੰ ਬਲੈਂਕ ਸ਼ੋ ਹੋ ਰਹੀ ਹੈ ਲਿਸਟ। ਹਾਂਜੀ, ਹੁਣ ਆਪਾਂ ਨੇ ਦੇਖਣਾ ਜੀ, ਇਹ ਆਪਣੀ ਲਿਸਟ ਓਪਨ ਹੋ ਗਈ। ਰਿਸਪੋਂਸ ਵਿੱਚ ਜਾ ਕੇ ਤੁਸੀਂ ਲਿਸਟ ਦੇਖ ਸਕਦੇ ਹੋ। ਕੁਐਸਚਨਸ ਜਾਓਗੇ ਤਾਂ ਤੁਸੀਂ ਬੈਕ ਆਪਣੇ ਜਿੱਥੇ ਆਪਣੇ ਫੋਰਮ ਤਿਆਰ ਕੀਤਾ ਹੈ ਉਹ ਵਾਲਾ ਓਪਨ ਹੋ ਜਾਏਗਾ ਲਿੰਕ। ਅੱਗੇ ਇਹਨੂੰ ਆਪਣੇ ਸੈਂਡ ਜਾਂ ਕਿਸੇ ਨਾਲ ਸ਼ੇਅਰ ਕਿਵੇਂ, ਜਿਵੇਂ ਬੱਚਿਆਂ ਨੂੰ ਆਪਾਂ ਨੇ ਕਿਵੇਂ ਸੈਂਡ ਕਰਨਾ ਹੈ। ਹਾਂਜੀ, ਇਹ ਦੇਖੋ ਆਪਣਾ ਪੂਰਾ ਤਿਆਰ ਹੋ ਗਿਆ। ਆਪਣੇ ਰਿਵਿਊ ਪ੍ਰਿਵਿਊ ਦੇਖਣਾ ਕਿ ਸਾਡਾ ਕੁਐਸਚਨ ਪੇਪਰ ਜਾਂ ਸਾਡਾ ਜੋ ਟੈਸਟ ਆ ਉਹ ਕਿਵੇਂ ਸ਼ੋ ਹੋਏਗਾ। ਪ੍ਰਿਵਿਊ 'ਤੇ ਕਲਿੱਕ ਕਰੋ ਜੀ। ਇਹ ਦੇਖੋ ਸਭ ਤੋਂ ਪਹਿਲਾਂ ਆ ਜਾਂਦਾ ਹੈ ਈਮੇਲ ਐਡਰੈਸ। ਅਗਰ ਆਪਣੇ ਆਪਸ਼ਨ ਦਿੱਤੀ ਸੀ ਤਾਂ ਬੱਚੇ ਨੂੰ ਈਮੇਲ ਐਡਰੈਸ ਫਿਲ, ਅਗਰ ਤੁਸੀਂ ਨਹੀਂ ਦੇਣਾ ਚਾਹੁੰਦੇ ਤਾਂ ਆਪਸ਼ਨ ਨੂੰ ਸਿਲੈਕਟ ਨਹੀਂ ਵੀ ਕਰ ਸਕਦੇ। ਐਂਟਰ ਜਾਂ ਨੇਮ, ਬੱਚਾ ਨੇਮ ਐਂਟਰ ਕਰੇਗਾ, ਈਮੇਲ ਐਡਰੈਸ ਐਂਟਰ ਕਰੇਗਾ, ਦੈਨ ਕਲਾਸ ਐਂਡ ਸੈਕਸ਼ਨ, ਰੋਲ ਨੰਬਰ, ਨੈਕਸਟ। ਜਿਵੇਂ ਹੁਣ ਆਪਾਂ ਨੇ ਇਹੀ ਮੈਂ ਤੁਹਾਨੂੰ ਦੱਸਿਆ ਕਿ ਨੈਕਸਟ ਸੈਕਸ਼ਨ ਬਣਾਉਣਾ ਆਪਾਂ ਨੇ। ਅਗਰ ਆਪਾਂ ਉੱਥੇ ਨੈਕਸਟ ਸੈਕਸ਼ਨ ਨਹੀਂ ਬਣਾਉਣਾ ਤਾਂ ਸੇਮ ਨੀਚੇ ਕੁਐਸਚਨ ਆਨਸਰ ਉਹਨਾਂ ਦੇ ਸ਼ੁਰੂ ਹੋ ਜਾਣੇ ਸੀ ਕੁਐਸਚਨ, ਬਟ ਆਪਾਂ ਨੇ ਫਸਟ ਪੇਜ 'ਤੇ ਸਿਰਫ ਬੱਚੇ ਦੀ ਪਰਸਨਲ ਐਡਰੈਸ ਹੀ ਫਿਲ ਕਰਵਾਉਣਾ ਹੈ ਰੋਲ ਨੰਬਰ ਤੱਕ। ਅੱਗੇ ਆਪਾਂ ਨੈਕਸਟ 'ਤੇ ਕਲਿੱਕ ਕਰਾਂਗੇ। ਹਾਂਜੀ, ਅਗਲਾ ਕੋਲਮ ਆ ਜਾਂਦਾ ਹੈ ਈਮੇਲ ਐਡਰੈਸ ਵਾਲਾ, ਤਾਂ ਚਲੋ ਆਪਾਂ ਇਹ ਨਹੀਂ ਕਰਦੇ। ਹਾਂਜੀ, ਅਗਲਾ ਕੁਐਸਚਨ ਆ ਜਾਂਦਾ ਐਂਟਰ ਯੂਅਰ ਨੇਮ, ਰੋਲ ਨੰਬਰ, ਨੈਕਸਟ 'ਤੇ ਕਲਿੱਕ ਕਰਾਂਗੇ। ਈਮੇਲ, ਇਹ ਕਹਿ ਰਹੇ ਵੀ ਈਮੇਲ ਦੀ ਐਡਰੈਸ ਦੀ ਤੁਸੀਂ ਇਹ ਕਰਨਾ ਚਾਹੁੰਦੇ ਹੋ ਜਾਂ ਨਹੀਂ ਜੀ। ਈਮੇਲ ਚੇਂਜ ਦਾ ਸੈਟਿੰਗ 'ਚ ਜਾ ਕੇ ਈਮੇਲ ਵਾਲਾ ਆਪਾਂ ਨੇ ਔਫ ਕਰ ਦੇਣਾ। ਹਾਂਜੀ, ਉਸ ਤੋਂ ਬਾਅਦ ਸੇਵ। ਹਾਂਜੀ, ਹੁਣ ਅਸੀਂ ਪ੍ਰਿਵਿਊ ਦੇਖਦੇ ਹਾਂ ਦੁਬਾਰਾ ਜੀ। ਐਂਟਰ ਯੂਅਰ ਨੇਮ, ਕਲਾਸ, ਰੋਲ ਨੰਬਰ, ਉਸ ਤੋਂ ਬਾਅਦ ਨੈਕਸਟ 'ਤੇ ਉਹਨਾਂ ਦਾ ਜੋ ਪ੍ਰੋਪਰ ਟੈਸਟ ਉਹ ਸਟਾਰਟ ਹੋ ਗਿਆ। ਜਿਵੇਂ ਜੋ ਵੀ ਆਪਣੇ ਟੈਸਟ ਨੂੰ ਹੈਡਿੰਗ ਦਿੱਤਾ ਸੀ ਉਹ ਜਿਵੇਂ ਚੂਜ਼ ਲਿਖੇ, ਜਿਵੇਂ ਇੱਥੇ ਟੈਸਟ ਦਾ ਹੈਡਿੰਗ ਸ਼ੋ ਹੋਏਗਾ। ਜਿਵੇਂ ਬਹੁਤੇ ਬੱਚਿਆਂ ਵਿੱਚ ਸ਼ਬਦ ਚੁਣੋ, ਕੋਈ ਕੁਐਸਚਨ ਆਨਸਰ ਤੁਸੀਂ ਪਾਏ, ਲੈਸਨ ਨੰਬਰ 1 ਦੇ ਕੇ ਸਹੀ ਆਨਸਰ ਚੁਣੋ, ਸਹੀ ਆਨਸਰ ਉੱਤਰ 'ਤੇ ਟਿੱਕ ਕਰੋ, ਇਹ ਆ ਜਾਏਗਾ ਕੁਐਸਚਨ ਨੰਬਰ 1-2 ਜਿੰਨੇ ਵੀ ਤੁਹਾਡੇ ਹੋਏ ਨੇਗਾ। ਉਸ ਤੋਂ ਬਾਅਦ ਜਦੋਂ ਬੱਚੇ ਨੇ ਕੰਪਲੀਟ ਕਰ ਲਿਆ, ਸਬਮਿਟ ਦੀ ਆਪਸ਼ਨ ਆਏਗੀ, ਸਬਮਿਟ। ਉਸ ਤੋਂ ਬਾਅਦ ਬੱਚੇ ਨੂੰ ਇਹ ਸਕਰੀਨ 'ਤੇ ਉਹਨਾਂ ਨੂੰ ਆਪਸ਼ਨ ਸ਼ੋ ਹੋਏਗੀ ਗੁਨੀਅਰ ਪਬਲਿਕ, ਟੈਸਟ ਇਜ਼ ਕੰਪਲੀਟ। ਜਿਵੇਂ ਆਪਾਂ ਨੇ ਟੈਸਟ ਕੰਪਲੀਟ ਬੱਚੇ ਨੇ ਕਰ ਲਿਆ, ਮੈਂ ਬੋਲ ਸੀ ਨਾ ਆਪਾਂ ਕੋਈ ਵੀ ਮੈਸੇਜ ਦੇਣਾ ਚਾਹੁੰਦੇ ਕਿ ਜਦੋਂ ਬੱਚਾ ਸਬਮਿਟ ਦਾ ਬਟਨ ਦਬਾਵੇ ਤਾਂ ਟੈਸਟ ਇਜ਼ ਕੰਪਲੀਟ ਦੀ ਉਹਨੂੰ ਆਪਸ਼ਨ ਆਵੇ। ਇਸ ਤਰ੍ਹਾਂ ਤੁਸੀਂ, ਮੈਨੂੰ ਆਸ ਹੈ ਕਿ ਮੈਂ ਕੋਸ਼ਿਸ਼ ਪੂਰੀ ਕੀਤੀ ਕਿ ਸਮਝ ਸਕੋ ਤੁਸੀਂ ਇਹ, ਤਾਂ ਅਗਰ ਫਿਰ ਵੀ ਕੋਈ ਪ੍ਰੋਬਲਮ ਜਾਂ ਕੁਛ ਹੈ ਤੁਸੀਂ ਦੁਬਾਰਾ ਆਪਾਂ ਡਿਸਕਸ ਕਰ ਲਾਂਗੇ ਇਸ ਬਾਰੇ। ਸੋ ਇਹ ਬਹੁਤ ਹੀ ਆਸਾਨ ਔਰ ਬਹੁਤ ਹੀ ਵਧੀਆ ਤਰੀਕਾ ਹੈ ਇੱਕ ਇੱਕ ਬੱਚੇ ਦਾ ਰਿਸਪੋਂਸ। ਜਿਵੇਂ ਦੇਖੋ ਹੁਣ ਮੈਂ ਕੀਤਾ ਸੀ ਇੱਕ ਵਾਰੀ ਓਪਨ, ਅਤੇ 1 ਰਿਸਪੋਂਸ ਸ਼ੋ ਹੋ ਰਿਹਾ, ਕਿਉਂਕਿ ਮੈਂ ਤੁਹਾਡੇ ਤੁਹਾਨੂੰ ਇਹ ਫਿਲ ਕਰਕੇ ਦਿਖਾਇਆ ਸੀਗਾ ਉਹਦੇ ਆਨਸਰਸ ਵਗੈਰਾ, ਬਟ ਮੈਂ ਕੋਈ ਵੀ ਕੁਐਸਚਨ ਆਨਸਰ ਨਹੀਂ ਕੀਤਾ, ਇਸ ਕਰਕੇ ਇਹ ਸਕੋਰ 0 ਸ਼ੋ ਕਰ ਰਿਹਾ ਜੋ ਵੀ ਆਪਣੇ ਕਰੈਕਟ ਆਨਸਰ, ਕਿਉਂਕਿ ਮੈਂ ਜਸਟ ਤੁਹਾਨੂੰ ਦੱਸਿਆ ਸੀ ਕਿਵੇਂ ਆਪਣੇ ਨੇਮ, ਰੋਲ ਨੰਬਰ ਵਗੈਰਾ ਅਤੇ ਆ ਸਪਰੈਡ ਸ਼ੀਟ 'ਚ ਜਾ ਕੇ ਤੁਸੀਂ ਆਪਣਾ ਜਿਵੇਂ ਦੇਖ ਸਕਦੇ ਹੋ ਰਿਸਪੋਂਸ। ਹਾਂਜੀ, ਜਿਵੇਂ ਦੇਖੋ ਮੈਂ ਟਾਈਮਿੰਗ ਆ ਗਈ ਕਿ ਮੈਂ ਅੱਜ ਸੈਟਿੰਗ ਕਰਨੀ ਹੈ, ਟਾਈਮਿੰਗ ਦੀ ਸੈਟਿੰਗ ਨਹੀਂ ਹੋਈ ਵੀ ਡੇਟਸ ਗਲਤ ਸ਼ੋ ਹੋ ਰਹੀ ਹੈ, ਐਡਰੈਸ ਨਹੀਂ ਕੀਤਾ, ਸਕੋਰ 3 ਕੁਐਸਚਨ ਆਪਾਂ ਨੇ ਪਾਏ ਆ, ਮੈਂ ਕੋਈ ਵੀ ਅਟੈਂਪਟ ਨਹੀਂ ਕੀਤਾ ਤਾਂ ਸਕੋਰ 0 ਸ਼ੋ ਕਰ ਰਿਹਾ ਅਤੇ ਬਾਕੀ ਸਾਰੇ ਬਲੈਂਕ ਸ਼ੋ ਕਰ ਰਿਹਾ। ਹਾਂਜੀ, ਮੈਨੂੰ ਆਸ ਹੈ ਕਿ ਤੁਹਾਨੂੰ ਬਿਲਕੁਲ ਆਸਾਨ ਲੱਗਿਆ ਹੋਏਗਾ ਇਹ ਤਰੀਕਾ। ਇਹ ਸ਼ੋਰਟ ਫੋਰਮਸ ਆਪਾਂ ਨੇ ਲਏ ਸੀ ਸ਼ੋਰਟ ਆਨਸਰ, ਉਸ ਤੋਂ ਬਾਅਦ ਨੈਕਸਟ ਵਿੱਚ ਜਾ ਕੇ ਜਿਵੇਂ ਸੈਕਸ਼ਨ ਆਪਾਂ ਨੇ ਹੋਰ ਲੈਣਾ ਤਾਂ ਇੱਧਰ ਜਾ ਕੇ ਐਡ ਸੈਕਸ਼ਨ ਵਿੱਚ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਮਲਟੀਪਲ ਚੋਇਸ ਪਾਉਣੇ ਆ, ਤੁਸੀਂ ਮਲਟੀਪਲ ਇਸ ਕਲਿੱਕ ਕਰਕੇ ਮਲਟੀਪਲ ਚੋਇਸ ਪਾ ਸਕਦੇ ਹੋ। ਅਗਰ ਆਪਣੇ ਇਹ ਪਲੱਸ ਅਤੇ ਐਡ ਸੈਕਸ਼ਨ ਕੁਐਸਚਨ ਦੇ ਵਿੱਚ ਜਾ ਕੇ ਤੁਸੀਂ ਜੋ ਵੀ ਪਾਉਣਾ ਚਾਹੁੰਦੇ ਕਲਿੱਕ ਕਰਕੇ ਆਪਣਾ ਐਡ ਅੱਗੇ ਸੈਕਸ਼ਨ ਇੱਕ ਕਰ ਸਕਦੇ। ਹਾਂਜੀ, ਧੰਨਵਾਦ ਜੀ।